ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਅੱਜ ਜਿਹੜਾ ਬਣਾ ਰਹੇ ਹਾਂ, ਇਹ ਮੇਰੇ ਕੋਲ ਬੋਲ ਹੈਗੀ ਹੈ, ਇੱਥੇ ਆਪਣੇ ਕੋਲ ਜੈਸਮੀਨ ਦਾ ਇੱਕ ਪੇੜ ਹੈਗਾ, ਅਤੇ ਆਪਣੀ ਜਿਹੜੀ ਵੇਲ ਹੈ ਆਪਾਂ ਇੱਥੇ ਚੜ੍ਹਾਉਣੀ ਹੈ, ਅਤੇ ਉਹਦੇ ਲਈ ਮੈਂ ਫਰੇਮਿੰਗ ਲਗਾਵਾਂਗਾ ਅਤੇ ਇਹ ਜਾਲੀ ਦੀ ਮਦਦ ਨਾਲ, ਅਤੇ ਬਹੁਤ ਵਧੀਆ ਇਹਦਾ ਫਾਇਦਾ ਇਹ ਹੈ ਕਿ ਇਹ ਪਲਾਸਟਿਕ ਹੈ, ਰਸਟ ਨਹੀਂ ਹੋਏਗਾ ਇੱਥੇ, ਔਰ ਦੂਜੀ ਗੱਲ ਇੱਥੇ ਕੀ ਹੈ ਕਿ ਇਹਦੇ ਅੰਦਰ ਵਾਇਰ ਵੀ ਹੁੰਦੀ ਹੈ ਅਤੇ ਸਟਰੋਂਗ ਇਨਫ ਵੀ ਹੈਗਾ ਆ, ਅਤੇ ਆਪਾਂ ਯੂਜ਼ ਕਰਾਂਗੇ। ਪਹਿਲਾਂ ਫਰੇਮਿੰਗ ਤਿਆਰ ਕਰਾਂਗੇ, ਪੇਂਟ ਕਰਾਂਗੇ, ਅਤੇ ਉਹਦੇ ਬਾਅਦ ਆਪਾਂ ਇਹਨੂੰ ਲਗਾਵਾਂਗੇ। ਅਤੇ ਸ਼ੁਰੂ ਕਰਦੇ ਹਾਂ ਆਪਣਾ। ਇਸ ਤੋਂ ਪਹਿਲਾਂ ਮੈਨੂੰ ਇਹ ਸਾਰੇ ਜਿਹੜੇ ਗਮਲੇ ਆ ਥੋੜ੍ਹੇ ਹਟਾਉਣੇ ਪੈਣੇ ਆ, ਕਿਉਂਕਿ ਪੈਣੀ ਆ ਹਾਂਜੀ, ਅਤੇ ਆਪਣੀ ਫਰੇਮਿੰਗ ਹੋ ਗਈ ਆ, ਹੁਣ ਮੈਂ ਇਹਨੂੰ ਕਰੂੰਗਾ ਪੇਂਟ, ਕਿਉਂਕਿ ਇਹ ਫਿਰ ਕਿਉਂਕਿ ਬਾਅਦ 'ਚ ਪੇਂਟ ਨਹੀਂ ਹੋ ਪਾਉਣਾ ਜੋ, ਕਿਉਂਕਿ ਸਾਡੀ ਜਿਹੜੀ ਜਾਲੀ ਲੱਗ ਗਈ ਉਹਦੇ ਉੱਤੇ। ਪਹਿਲਾਂ ਆਪਾਂ ਜਿਹਨੂੰ ਪੇਂਟ ਕਰਾਂਗੇ, ਸੁੱਕਣ ਦਾਂਗੇ,
ਫਿਰ ਆਪਾਂ ਇਹਦੇ ਉੱਤੇ ਲਗਾਉਂਗੇ ਮੋਸਟ ਪ੍ਰੋਬਬਲੀ ਕੱਲ ਲਗਾਵਾਂਗੇ ਜਾਲੀ, ਕਿਉਂਕਿ ਇਹਨੂੰ ਡਰਾਈ ਹੋਣ ਨੂੰ ਆਲਮੋਸਟ 24 ਆਵਰਸ ਚਾਹੀਦੇ ਆ। ਪਹਿਲਾਂ ਆਪਾਂ ਪੇਂਟ ਕਰ ਲੈਂਦੇ ਹਾਂ ਅਤੇ ਥੋੜ੍ਹਾ ਮੌਸਮ ਵੀ ਮੀਂਹ ਦਾ ਹੋਇਆ, ਬਟ ਐਨੀ ਹਾਓ ਆਪਾਂ ਪਹਿਲਾਂ ਇਹਨੂੰ ਪੇਂਟ ਕਰਦੇ ਹਾਂ, ਫਿਰ ਉਹਦੇ ਬਾਅਦ ਆਪਾਂ ਕੀ ਕਹਿੰਦੇ ਆ ਇਸ 'ਤੇ ਜਾਲੀ ਲਗਾਵਾਂਗੇ। ਫਰੇਮਿੰਗ ਆਪਣੀ ਹੋ ਗਈ ਆਲਮੋਸਟ ਅਤੇ ਪੇਂਟ ਕਰਦੇ ਹਾਂ ਆਪਾਂ। ਹਾਂਜੀ ਆਪਣੀ ਇਹ ਜਾਲੀ ਲੱਗ ਗਈ ਹੈ ਦੋਨੋਂ ਪਾਸੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਉੱਤੇ ਆਪਣੀਆਂ ਜਿਹੜੀਆਂ ਵੇਲ ਹੈਗੀਆਂ ਉਹਨਾਂ ਨੂੰ ਚੜਾ ਦਾਂਗੇ ਅਤੇ ਆਲਮੋਸਟ ਕਹਿ ਲਓ ਹੁਣ ਦੇਖੋ ਮੇ ਬੀ 6 ਮੰਥ ਈਅਰ ਦੇ ਵਿੱਚ ਇਹ ਸਾਡੀ ਜਿਹੜੀ ਵਾਲ ਹੈ ਪੂਰੀ ਭਰ ਜਾਏਗੀ ਅਤੇ ਹੋਪਫੁਲੀ ਲੁੱਕ ਬਿਊਟੀਫੁੱਲ। ਉਹਦੇ ਬਾਅਦ ਅਸੀਂ ਅਪਗ੍ਰੇਡ ਕਰਦੇ ਰਹਾਂਗੇ। ਆਪਾਂ ਹੁਣ ਚੜਾਉਂਦੇ ਹਾਂ ਇੱਥੇ ਵੇਲ ਅਤੇ ਮੈਂ ਜੋ ਸੋਚਿਆ ਕਿ ਆਪਾਂ ਕੋਨੇ 'ਤੇ ਰੱਖਾਂਗੇ ਦੋਨੋਂ ਗਮਲਿਆਂ ਨੂੰ ਅਤੇ ਉਹਦੇ ਨਾਲ ਚੜਾਵਾਂਗੇ ਅਤੇ ਆਪਾਂ ਰੀਸੈਟ ਕਰਦੇ ਹਾਂ ਸਾਰੀ ਜਗ੍ਹਾ ਨੂੰ। ਹਾਂਜੀ ਆਪਣੇ ਜਿਹੜੀ ਇਹ ਵੇਲ ਹੈ ਆਪਾਂ ਚੜਾਤੀ ਹੈ, ਇਹ ਜਿੱਦਾਂ ਤੁਸੀਂ ਦੇਖ ਰਹੇ ਹੋ ਇਹਨੇ ਆਪਣੇ ਆਪ ਹੀ ਰਾਹ ਬਣਾਈ ਜਾਣਾ ਅੱਗੇ ਅੱਗੇ ਅਤੇ ਅੱਗੇ ਅੱਗੇ ਇਹਨੇ ਚੜ੍ਹੀ ਜਾਣਾ ਆ। ਇਹਨੂੰ ਟਾਈਮ ਲੱਗੇਗਾ ਥੋੜ੍ਹਾ ਇਹ ਵਾਲ ਨੂੰ ਵਧੀਆ ਬਣਨ 'ਚ, ਬਟ ਇਟਸ ਲੁੱਕ ਵੈਰੀ ਨਾਈਸ। ਬਾਅਦ 'ਚ ਜਦੋਂ ਬਣ ਜਾਏਗਾ ਪੂਰਾ, ਇਹ ਦੋਨੋਂ ਕੋਨਿਆਂ 'ਚ ਅਸੀਂ ਰੱਖ ਦਿੱਤੇ ਆ ਗਮਲੇ ਅਤੇ ਇੱਥੋਂ ਚੜ੍ਹ ਜਾਏਗੀ ਇਹ ਵੇਲ ਸਾਰੇ ਦੇ ਉੱਤੇ
ਤੇ ਆਪਣਾ ਹੋਪਫੁਲੀ ਤੁਹਾਨੂੰ ਇਸ ਵੀਡੀਓ ਅੱਛੀ ਲੱਗੇਗੀ। ਅਤੇ ਮੈਂ ਆਪਣੀ ਥੋੜ੍ਹੇ ਜਿਹੇ ਗਮਲੇ ਹੋਰ ਅਰੇਂਜ ਕਰਦਾ ਆਪਣੇ, ਉਹਦੇ ਬਾਅਦ ਥੋੜ੍ਹੀ ਜਿਹੀ ਹੋਰ ਬਣਾਵਾਂਗੇ। ਅਤੇ ਉਹ ਤੋਂ ਪਹਿਲਾਂ ਅਸੀਂ ਇਹ ਵੀਡੀਓ ਨੂੰ ਲਾਈਕ ਸ਼ੇਅਰ ਔਰ ਕਮੈਂਟਸ ਕਰਨਾ ਨਹੀਂ ਭੁੱਲਣਾ ਪਲੀਜ਼, ਕਿਉਂਕਿ ਆਪ ਸਭ ਦੇ ਹੀ ਜਿਹੜਾ ਦੇਖਦੇ ਹੋ ਐਪਰੀਸ਼ੀਏਟ ਕਰਦੇ ਹੋ, ਉਹਦੇ ਨਾਲ ਸਾਨੂੰ ਹੋਰ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ। ਆ ਦੇਖੋ ਮੇਰੇ ਗੁਲਾਬ ਵੀ ਬਹੁਤ ਅੱਛੇ ਉੱਗੇ ਹੋਏ ਆ। ਇਹ ਆਪਾਂ ਇਹਨੂੰ ਗੁਲਾਬ ਨੂੰ ਰੱਖਾਂਗੇ ਸੈਂਟਰ 'ਚ, ਅਤੇ ਸਾਈਡ 'ਚ ਆਪਣੇ ਆਪਣੇ ਜੈਸਮੀਨ ਦੇ ਪੂਰੀ ਵੇਲਾਂ ਚੜ੍ਹਨਗੀਆਂ। ਅਤੇ ਮਿਲਦੇ ਹਾਂ ਬਹੁਤ ਜਲਦੀ ਨਵੀਂ ਵੀਡੀਓ ਦੇ ਨਾਲ। ਅਤੇ ਪਰ ਹਲੇ ਥੋੜ੍ਹਾ ਜਿਹਾ ਹੋਰ ਬਣਾਵਾਂਗੇ ਆਪਾਂ ਵੀਡੀਓ, ਕਿਉਂਕਿ ਡੈਕੋਰ ਮਤਲਬ ਕਿ ਇਹਨਾਂ ਨੂੰ ਰੀਸੈਟ ਕਰ ਦਿੰਦੇ ਆਪਣਾ ਸਾਰੀ ਜਗ੍ਹਾ ਨੂੰ, ਠੀਕ ਹੈ ਜੀ। ਅਤੇ ਜਾਇਓ ਨਾ ਕਿਤੇ, ਦੇਖ ਕੇ ਹੀ ਹਟਿਓ ਪਲੀਜ਼।